ते बोट न्यू गड्डी सब सी हो यो देख ਹੁਣ ਤਾਂ ਧੁੱਪ ਕਾਫੀ ਚੜ੍ਹ ਗਈ ਹੈ ਜੀ ਤੇ ਭਾਸ਼ਾ ਦੇ ਵਿੱਚ ਆਪਣਾ ਥੋੜ੍ਹਾ ਜਿਹਾ ਆਪਾਂ ਹੋਰ ਕਰ ਰਹੇ ਹਾਂ ਜੀ ਕੁਛ ਤੇ ਵੈਸੇ ਮੈਂ ਵੱਖਰੀ ਵੱਖਰੀ ਜੀ ਕਰਦਾ ਰਹਿਣਾ ਤੇ ਥੋੜ੍ਹਾ ਐਂਟਰਟੇਨ ਬਣਾਉਂਦਾ ਰਹਿਣਾ ਵੀ ਹਾਂਜੀ ਤੁਸੀਂ ਸਾਰੇ ਐਂਟਰਟੇਨ ਜ਼ਰੂਰ ਹੋਣੇ ਚਾਹੀਦੇ ਹੋ ਕਿਉਂਕਿ ਤੁਸੀਂ ਸਾਡੇ ਵਲੋਗ ਵੇਖਦੇ ਹੋ ਤੁਸੀਂ ਨੂਰ ਦੇ ਵਲੋਗ ਵੇਖਦੇ ਹੋ ਟੈਨਸ਼ਨ ਨਹੀਂ ਲੈਣੀ ਐਂਟਰਟੇਨ ਪੂਰਾ ਕਰਾਂਗੇ ਅਸੀਂ ਤੇ ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਦਿਨੇ ਕਾਫੀ ਧੁੰਦ ਸੀ ਤੇ ਹੁਣ ਕਾਫੀ ਧੁੱਪ ਨਿਕਲੀ ਹੋਈ ਹੈ ਤੇ ਲੱਗਦਾ ਵੈਸੇ ਨਰਮੈਸ਼ ਹੈ ਧੁੱਪ 'ਚ ਵੀ ਧੁੱਪ ਵੀ ਹੁਣ ਵਧੀਆ ਲੱਗਣ ਲੱਗ ਗਈ ਹੈ ਕਿਉਂਕਿ ਸਰਦੀ ਦਾ ਮਹਿਸੂਸ ਜਿਹਾ ਹੋਣ ਲੱਗ ਗਿਆ ਕਿ ਹਾਂਜੀ ਸਰਦੀ ਦਾ ਮੌਸਮ ਆਉਣ ਵਾਲਾ ਹੈ ਤੇ ਵੈਸੇ 1.5 ਮਹੀਨਾ ਰਹਿ ਗਿਆ ਦੀਵਾਲੀ 'ਚ ਤੇ ਦੀਵਾਲੀ 'ਚ ਤਾਂ ਕਾਫੀ ਪੈ ਜਾਂਦੇ ਨੇ ਕੱਪੜੇ ਸਰਦੀ ਵਾਲੇ ਠੀਕ ਹੈ ਨਾ ਤੇ ਹੋਰ ਕੁਛ ਨਹੀਂ ਕੁਛ ਨਾ ਕੁਛ ਵੱਖਰੇ ਤਰੀਕੇ ਨਾਲ ਕਰਦੇ ਰਹਿੰਦੇ ਹਾਂ ਅਸੀਂ ਤੇ ਤੁਸੀਂ ਜੇ ਸਾਡੇ ਵਲੋਗ ਤੁਹਾਨੂੰ ਵੇਖਣਾ ਪਸੰਦ ਨੇ ਤੇ ਫਿਰ ਚੈਨਲ ਨੂੰ ਪਹਿਲਾਂ ਹੀ ਸਬਸਕ੍ਰਾਈਬ ਕਰ ਲਓ ਬਾਅਦ 'ਚ ਜ਼ਿਆਦਾ ਤੁਹਾਨੂੰ ਲੱਭਣੇ ਨਾ ਪੈਣ ਠੀਕ ਹੈ ਤੇ ਇੱਕ ਗੱਲ ਹੋਰ ਮੈਨੂੰ ਮਾਈਕ ਕਾਫੀ ਰਾਸ ਆਇਆ ਇੱਥੇ ਕਿਉਂਕਿ ਮੈਂ ਪਿੰਡ ਦੇ ਵਿੱਚ ਰਹਿਣਾ ਤੇ ਪਿੰਡਾਂ ਵਾਲੀ ਜਿਹੜੀ ਲਾਈਫ ਹੈ ਉੱਥੇ ਟਰੈਕਟਰ ਚੱਲਣੇ ਟਰੱਕ ਆਉਣੇ ਤੇ JCB ਕੰਪੈਨਾਂ ਇਹ ਚੀਜ਼ਾਂ ਆਮ ਨੇ ਤੇ ਇੱਥੇ ਇਸ ਕਰਕੇ ਆਵਾਜ਼ ਬਹੁਤ ਹੀ ਲਾਊਡ ਹੁੰਦੀ ਹੈ ਸਪੀਕਰ ਚੱਲਣੇ ਜ਼ੋਰ ਦੀ ਟਰੈਕਟਰਾਂ 'ਤੇ ਅਤੇ ਫਿਰ ਲਾਈਫ ਗੁੱਡ ਜੀਂਦੇ ਨੇ ਸਾਰੇ ਇੱਥੇ ਬੇਫਿਕਰੇ ਠੀਕ ਹੈ ਨਾ ਅਤੇ ਫਿਰ ਮੈਨੂੰ ਇੱਥੇ ਮਾਈਕ ਲਾ ਕੇ ਰੱਖਣਾ ਬਹੁਤ ਜ਼ਰੂਰੀ ਹੈ ਜਿਹਦੇ ਨਾਲ ਆਵਾਜ਼ ਦੀ ਕਲੈਰਿਟੀ ਤੁਹਾਨੂੰ ਸਮਝ ਆਉਂਦੀ ਰਹੇ ਤੁਸੀਂ ਅੱਜ ਤੋਂ ਕੁਛ ਟਾਈਮ ਪਹਿਲੋਂ ਵਾਲੇ ਮੇਰੇ ਵਲੋਗ ਵੇਖੋਗੇ ਉਹਦੇ 'ਚ ਆਵਾਜ਼ ਬਹੁਤ ਹੀ ਡਿਸਟਰਬੈਂਸ ਜਿਹੀ ਰਹਿੰਦੀ ਹੁੰਦੀ ਸੀ ਮੈਨੂੰ ਬਹੁਤ ਵੋਇਸ ਓਵਰ ਕਰਨਾ ਪੈਂਦਾ ਸੀ ਬਟ ਹੁਣ ਜਦੋਂ ਦਾ ਮੈਂ ਮਾਈਕ ਲਿੱਤਾ ਮੈਨੂੰ ਬਹੁਤ ਰਾਸ ਆਇਆ ਇਹ ਕਾਫੀ ਗੁੱਡ ਹੈ ਵੈਸੇ ਤਾਂ ਆਲਮੋਸਟ ਸਾਰਾ ਦਿਨ ਟੱਪ ਗਿਆ ਅਤੇ ਅੱਜ ਸਾਰਾ ਦਿਨ ਕੀ ਟੱਪਿਆ ਹਾਲੇ ਤਕਰੀਬਨ 3:10 ਹੋਏ ਨੇ ਅਤੇ ਮੈਂ ਕਿਤੇ ਪਰਸਨਲ ਕੰਮ 'ਤੇ ਗਿਆ ਹੋਇਆ ਸਾਂ ਅਤੇ ਉੱਥੇ ਕੰਮ ਕਰਨਾ ਪਿਆ ਸਾਂ ਅਤੇ ਮੈਨੂੰ ਆਉਂਦੇ ਕਰੀਬਨ ਕਾਫੀ ਟਾਈਮ ਲੱਗ ਗਿਆ ਅਤੇ ਮੈਂ ਕਿੱਥੇ ਗਿਆ ਹਾਂ ਤੁਸੀਂ ਇੱਕ ਵਾਰੀ ਕਲਿੱਪ ਵੇਖੋ ਮੈਂ ਤੁਹਾਨੂੰ ਰਾਹ ਦੀ ਕਲਿੱਪ ਵਿਖਾਉਣਾ ਇਹ ਧਰਨਾ ਲੱਗਾ ਹੋਇਆ ਸੀ ਰਾਹ 'ਚ ਕਿਸਾਨ ਯੂਨੀਅਨ ਵਾਲਿਆਂ ਨੇ ਲਾਇਆ ਹੋਇਆ ਸੀ ਪਤਾ ਨਹੀਂ ਕਿਉਂ ਲਾਇਆ ਹੋਇਆ ਸੀ ਇਸ ਗੱਲ ਦਾ ਮੈਨੂੰ ਕੋਈ ਅੰਦਾਜ਼ਾ ਨਹੀਂ ਹੈਗਾ ਸੋ ਉੱਥੋਂ ਫਿਰ ਮੈਂ ਦੂਜਾ ਰੂਟ ਲੈ ਕੇ ਕੰਮ ਕਰਕੇ ਆ ਗਿਆ ਅਤੇ ਤੁਹਾਨੂੰ ਕੰਮ ਨਹੀਂ ਵਿਖਾਉਣਾ ਕੰਮ ਕੁਛ ਦਿਨਾਂ ਬਾਅਦ 'ਚ ਵਿਖਾਵਾਂਗੇ ਅਤੇ ਇੱਕ ਕੰਮ ਜਿਹੜਾ ਹੁਣ ਵਿਖਾਉਣਾ ਹੈ ਉਹ ਕੀ ਹੈ ਉਹ ਇਹ ਕੰਮ ਹੈ ਕਿ ਆਹ ਹੈ ਨਾ ਇਹ ਵੂਫਰ ਦਾ ਚੱਲਦਾ ਇਹਦਾ ਅਤੇ ਇਹਨਾਂ ਵਿੱਚੋਂ ਸਪੀਕਰ ਖਰਾਬ ਹੋਏ ਨੇ ਕਈ ਇਹਦੇ ਪਿੱਛੇ ਜਿਹੜੀ ਉਹ ਹੁੰਦੀ ਨਾ ਪਿੰਨ ਜਿਹਦੇ 'ਚ ਪਾਉਣੇ ਆ ਉਹ ਕਈ ਖਰਾਬ ਹੋਈਆਂ ਨੇ ਇਹਨੂੰ ਅੱਜ ਲੈ ਕੇ ਜਾਣਾ ਸ਼ਹਿਰ ਅਤੇ ਇੱਕ ਆਪਣੇ ਇੰਸਟਾ 360 ਦਾ ਮਾਈਕ ਜਿਹੜਾ ਆਪਾਂ ਮੰਗਵਾਇਆ ਸੀ ਉਹਦੇ 'ਚ ਲਾਉਣ ਵਾਲਾ ਮਾਈਕ ਤਾਂ ਹੈਗਾ ਮਾਈਕ ਹੀ ਲੱਗੇਗਾ ਬਟ ਅਡੈਪਟਰ ਜਿਹੜਾ ਅਟੈਚ ਹੁੰਦਾ ਵਿੱਚ ਉਹ ਸਪੈਸ਼ਲ ਉਹਦਾ ਵੱਖਰਾ ਆਉਂਦਾ ਜਿਹਦੇ ਨਾਲ ਉਹਦੇ 'ਚ ਕੁਛ ਫੰਕਸ਼ਨਸ ਹੁੰਦੇ ਨੇ ਉਹ ਉਹਦੇ ਨਾਲ ਜਾਂਦਾ ਅਤੇ ਤਾਂ ਚੱਲਦਾ ਉਹ ਮਾਈਕ ਐਕਸਟਰਨਲ ਜਿਹੜਾ ਹੁੰਦਾ ਉਹਦੇ ਨਾਲ ਤਾਂ ਚੱਲਦਾ ਅਤੇ ਇੰਸਟਾ ਵੀ ਨਾਲ ਲੈਂਦੇ ਹਾਂ ਨਾਲ ਉਹ ਵੀ ਕੰਮ ਕਰ ਲਾਂਗੇ ਕੰਮ ਡਨ ਨੇ ਆਹ ਜਿਹੜੀਆਂ ਤਾਰਾਂ ਮੈਂ ਵਲੇਟ ਕੇ ਰੱਖੀਆਂ ਸੀ ਨਾ ਇਸ ਚੀਜ਼ ਦਾ ਬਹੁਤ ਹੀ ਫਾਇਦਾ ਹੋ ਰਿਹਾ ਸੋ ਕੰਮ ਸੈੱਟ ਹੈ ਲੈ ਕੇ ਚੱਲਦੇ ਹਾਂ ਅਤੇ ਆਈ ਥਿੰਕ ਮੈਂ ਆਹ ਜਿਹੜੇ ਛੋਟੇ ਨੇ ਨਾ ਇਹਨਾਂ ਨੂੰ ਸਪੀਕਰਾਂ 'ਚ ਕਹਿੰਦਾ ਝੋਲੇ 'ਚ ਪਾ ਲੈਣਾ ਅਤੇ ਇਹਨੂੰ ਸਿੱਧਾ ਐਕਟਿਵਾ ਦੇ ਅੱਗੇ ਰੱਖ ਲਾਂਗੇ ਪਰਬਤ ਆ ਰਿਹਾ ਅਤੇ ਉਹਦੇ ਨਾਲ ਹੀ ਚੱਲਦੇ ਹਾਂ ਆਹ ਝੋਲੇ ਨੇ ਜਿਹੜੇ ਵੈਸੇ ਤਾਂ ਅਸੀਂ ਰੋਟੀਆਂ ਲਈ ਯੂਜ਼ ਕਰਨੇ ਆ ਮੈਂ ਪਤਾ ਨਹੀਂ ਆਉਣਾ ਪਿਆ ਕਿ ਨਹੀਂ ਪਰ ਅੱਜ ਇਹਦੇ ਲਿਜਾਣ ਲਈ ਸਭ ਬੂਫਰ ਲੈ ਜਾਏਗਾ ਮੈਨੂੰ ਤਾਂ ਲੱਗਦਾ ਕਿ ਨਹੀਂ ਆ ਜਾਏਗਾ ਇਹਦੇ 'ਚ ਐਕਟਿਵਾ ਦੇ ਅੱਗੇ ਰੱਖ ਲਾਂਗੇ ਵਧੀਆ ਹੋ ਗਿਆ ਨੇ ਡੀਕਦੇ ਮੈਂ ਉਸ ਬੰਦੇ ਨੂੰ ਹੁਣ ਪਤਾ ਨਹੀਂ ਕਦੋਂ ਆਏਗਾ ਤੇ ਕਦੋਂ ਨਹੀਂ ਆਏਗਾ ਪਰਬਤ ਸਿੰਘ ਗਿੱਲ ਇਨ ਦਾ ਹਾਊਸ ਆ ਚੁੱਕੇ ਨੇ ਜੀ ਪਰਬਤ ਸਿੰਘ ਗਿੱਲ ਵੈਸੇ ਤਾਂ ਦੁਬਾਰਾ ਵੀਡੀਓ ਬਣਾ ਰਿਹਾ ਕਿਉਂਕਿ ਸਮਾਨ ਤਾਂ ਆ ਚੁੱਕਿਆ ਵਿੱਚ ਇਹਨੂੰ ਬੰਦ ਕਰ ਰੱਖਦੇ ਇਹਨੂੰ ਚਲੋ ਜੀ ਚੱਲੇ ਆ ਜੀ ਇਹ ਬਾਕੀ ਮਿਲਨੇ ਆ ਦੁਆओं में याद रखना कर डन हो गए ने कल मिलेगा ਝੋਲਾ ਉਹ ਕਹਿੰਦੇ ਨੇ ਨਾਲ ਹੀ ਦਾਂਗੇ ਚਲੋ ਚੱਲੇ ਆ ਜੀ ਘਰ ਨੂੰ ਆਪਾਂ ਅਤੇ ਉੱਥੋਂ ਆਲਮੋਸਟ ਕੰਮ ਨਿਬੜ ਗਿਆ ਸੀ
ਇੱਕ ਸਪੈਸ਼ਲ ਚੀਜ਼ ਅੱਜ ਰਾਤ ਨੂੰ ਆ ਰਹੀ ਹੈ ਤੇ ਇੱਕ ਸਪੈਸ਼ਲ ਜੋ ਆ ਰਿਹਾ ਹੈ ਕਾਫੀ ਉਹ ਸਪੈਸ਼ਲ ਹੈ ਤੇ ਕਾਫੀ ਵੱਡਾ ਤੇ ਕਾਫੀ ਮਹਿੰਗਾ ਹੈ। ਹਾਂਜੀ ਤੇ ਕਾਫੀ ਮੈਂ ਘੁੰਮ ਕੇ ਸ਼ਹਿਰ ਤੇ ਅੱਜ ਦਾ ਵਲੋਗ ਸਾਰਾ ਹੀ ਉਤਲ ਫੁਤਲ ਜਿਹਾ ਹੋਇਆ ਹੈ ਤੇ ਮੈਂ ਐਡਿਟ ਕਰਨ ਵਾਲੇ ਬੈਠਾ ਨਹੀਂ, ਰਾਤ ਨੂੰ ਹੀ ਹੁਣ ਐਡਿਟ ਕਰਨ ਪਾਵਾਂਗਾ ਤੇ ਅੱਜ ਦਾ ਵਲੋਗ ਕਾਫੀ ਉਤਲ ਫੁਤਲ ਹੋਇਆ ਹੈ। ਤੇ ਹੁਣ ਮੈਂ ਇਸ ਟਾਈਮ ਗਾਣਾ ਸੁਣਨਾ ਪਿਆ ਹਾਂ ਬਾਈ ਦਾ ਲਾਸਟ ਰਾਈਡ ਤੇ ਕਾਫੀ ਐਨਰਜੈਟਿਕ ਫੀਲ ਕਰਨ ਦੀ। ਤੇ ਹੁਣ बस मैं स्कूल चलिया तो बुलावा आया कि आज क्रिकेट खेलते हैं तो मैं कहा चलो हम तो आज मिलने हैं, जीरी जूरी आज नहीं है तो आज हम क्रिकेट खेलेंगे तो चलो फिर आज क्रिकेट खेलते हैं। ठीक है खेलेंगे। हालत वेखो मोटरसाइकिल की हुई हुई है, हनेरा पै चुका है, टाइम 6:43 तो ही रेडी हाँ। धीरज जी क्या हाल है? ठीक हो? क्या मंगाया तुमने? यो है यो इंस्टा का माल है मेरे कैमरे का। खोलिए। इससे मैं खोलूँ? ले फिर कैमरे तो पकड़ मेरे। सब सी हो यो देख, ठीक है यस यो आ यार, यो देख यो इसकी फोटो लग रही यो देख। हाँ जी ते बोट आ न्यू गड्डी गड्डी लीती है एक जी नवी बोलेरो मैक्स आ गई ਤੁਹਾਡੀ ਤਾਂ ਇਹਦੇ ਉੱਤੇ ਤਾਂ ਨਹੀਂ ਬਾਡੀ ਲਵਾਣੀ ਆ, ਤਾਂ ਲਵਾ ਦਿਓਗੇ। ਆ ਵੇਖੋ ਬਾਡੀ ਕਾਫੀ ਵੱਡੀ ਹੈ ਇਹਦੀ ਤੇ ਇਹਨੂੰ ਵੇਖਨੇ ਆ ਇੱਥੇ ਚੇਂਜ ਹੋਏਗਾ ਕਿ ਨਹੀਂ ਹੋਏਗਾ ਤੇ ਕਾਫੀ ਵਧੀਆ ਗੱਡੀ। ਬਾਕੀ ਇਹਦਾ ਰਿਵਿਊ ਤੁਹਾਨੂੰ ਬਾਅਦ ਚ ਹੀ ਮਿਲੇਗਾ।